ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਆ ਜੀ ਇੱਕ ਫੂਡ ਪਾਰਕ ਸਾਡੇ ਬਣਿਆ ਆ ਸਿਟੀ ਦੇ ਵਿੱਚ। ਅਸੀਂ ਉੱਥੇ ਆਏ ਸੀ ਅੱਜ। ਸਾਡੇ ਨੇੜੇ ਹੀ ਹੈ ਜੀ ਅੱਜ ਹੀ ਓਪਨ ਹੋਇਆ, ਕਲੋਜ਼ ਸੀਗਾ ਤੇ ਬਹੁਤ ਰਸ਼ ਪਿਆ ਆ। ਅੱਜ ਅਸੀਂ ਇੱਥੇ ਡਾਈਨਿੰਗ ਕਰਨੀ ਆ, ਨਾਲ ਇੱਥੇ ਆਪਣਾ ਇੰਡੀਅਨ ਫੂਡ ਮਿਲਦਾ ਆ। ਹਾਂਜੀ, ਬਹੁਤ ਜ਼ਿਆਦਾ ਰਸ਼ ਪਿਆ ਆ ਕਿਉਂਕਿ ਮੇਰੇ ਖਿਆਲ ਕੱਲ੍ਹ ਹੀ ਓਪਨਿੰਗ ਹੋਈ ਨਾ। ਹਾਂ ਕੱਲ ਹੀ ਹੋਈ ਹੈ, ਨਹੀਂ ਅੱਜ ਹੋਈ ਸਵੇਰੇ ਅੱਜ। ਤੇ ਆਪਣੇ ਇੰਡੀਅਨ ਸਟਾਲ ਵੀ ਲੱਗਾ ਆ, ਸਾਡਾ ਫਰੈਂਡ ਹੀ ਆ ਜਿਹਨਾਂ ਲਾਇਆ। ਅੱਜ ਤੁਹਾਨੂੰ ਮਿਲਾਉਂਦੇ ਆ ਆਪਾਂ ਉਸੇ। ਸਾਰੇ ਅਸੀਂ ਖਾਣੇ ਦਿਖਾਉਣੇ ਆ ਅੱਜ, ਫਿਲਪੀਨੋ ਵੀ ਤੇ ਆਪਣਾ ਇੰਡੀਅਨ ਵੀ ਆ ਜੋ ਕਿ ਕਰਦੇ ਹਾਂ। ਇਹਨਾਂ ਨੂੰ ਮਿਲੋ, ਇਹ ਸਾਡੀ ਫਰੈਂਡ ਵੀ ਆ ਤੇ ਸਾਡੀ ਕਸਟਮਰ ਵੀ। हेलो कर देना। हेलो हेलो थैंक यू। हेलो थैंक यू। हेलो ਆ ਸਾਡੇ ਭਾਜੀ ਆ ਜੀ, ਇਹਨਾਂ ਨੇ ਸਟਾਲ ਲਾਇਆ ਤੇ ਇੰਡੀਅਨ ਫੂਡ ਦਾ। Another announcement ulit po sa ating mga parents. May nawawala na naman po bata dito. Umiiyak po siya. Naka-red po, tsaka brown na tas may yellow na short. May yellow short, tsaka chinelas. Ilagan mo ba lang? ਭੁੱਖੇ ਬੈਠੇ ਕੀ ਕਰੀਏ? ਇਦਾਂ ਨਹੀਂ ਕਹਿਣਾ, ਆਓ ਜੀ ਖਾਓ ਜੀ। Hati
ਦੀਪੂ ਰਿਹਾ ਬੋਲੋ ਤੁਸੀਂ ਇੱਕ ਮਿੰਟ ਇੱਧਰ ਬੋਲ। ਗੱਲ ਤਾਂ ਕਰੋ। ਹਾਂਜੀ ਅਸੀਂ ਪਹੁੰਚ ਗਏ ਜੀ ਫੂਡ ਪਾਰਕ। ਬਹੁਤ ਵਧੀਆ ਲੱਗਾ, ਬਹੁਤ ਲੋਕੀ ਆਏ ਹੋ ਆ ਕਿਉਂਕਿ ਅੱਜ ਓਪਨਿੰਗ ਹੋਈ ਕਰਕੇ ਨਾ ਬਹੁਤ ਸਾਲਾਂ ਬਾਅਦ 2 ਸਾਲਾਂ ਬਾਅਦ ਹੋਈ ਓਪਨਿੰਗ ਇੱਥੇ ਤੇ ਬਹੁਤ ਲੋਕੀ ਇੰਜੋਏ ਕਰਦੇ ਪਏ। ਨਿੱਕੇ ਨਿੱਕੇ ਨਿਆਣੇ ਆਏ ਹੋ ਇੱਥੇ, ਦੇਖੋ ਕਿੰਨਾ ਰਸ਼ ਪਿਆ ਇੱਥੇ ਦਾ। ਮੇਨ ਗੱਲ ਇਹ ਆ ਕਿ ਰਾਤ ਆ ਹੁਣ ਫਿਰ ਵੀ ਬਹੁਤ ਜ਼ਿਆਦਾ ਸੇਫਟੀ ਆ, ਸਾਰੇ ਆਪਣੀ ਆਪਣੀ ਜਗ੍ਹਾ ਬੈਠੇ ਇੰਜੋਏ ਕਰਦੇ ਪਏ ਆ। ਇੱਥੇ ਵੈਸੇ ਫਿਲੀਪੀਨ ਦੇ ਵਿੱਚ ਇਹ ਆ ਕਿ ਸੇਫਟੀ ਬਹੁਤ ਫਸਟ ਆ ਜੀ। ਸੇਫਟੀ ਫਸਟ।